ਕੋਰੋਨਾ ਵਾਇਰਸ ਕਾਰਨ ਜਿੱਥੇ ਪੂਰੀ ਦੁਨੀਆ ਨੂੰ ਆਪਣੇ ਘਰਾਂ ਵਿੱਚ ਰਹਿਣ ਦੇ ਹੁਕਮ ਦਿੱਤੇ ਗਏ ਨੇ, ਉੱਥੇ ਹੀ ਕਈ ਤਬਕੇ ਅਜਿਹੇ ਵੀ ਨੇ ਜਿਹੜੇ ਅੱਜ ਵੀ ਕੋਰੋਨਾ ਦੇ ਡਰ ਹੇਠ ਆਪਣੀਆਂ ਡਿਊਟੀਆਂ ਬਾਖੂਬੀ ਨਿਭਾ ਰਹੇ ਨੇ। ਡਾਕਟਰ, ਪੁਲਿਸ ਮੁਲਾਜ਼ਮ, ਮੀਡੀਆ ਤੇ ਸਫਾਈ ਕਰਮਚਾਰੀ ਆਦਿ ਦਿਨ ਰਾਤ ਆਪਣਾ ਕੰਮ ਬਾਦਸਤੂਰ ਕਰ ਰਹੇ ਨੇ। ਅਜਿਹੇ ਵਿੱਚ ਜਿੱਥੇ ਤਮਾਮ ਲੋਕ ਇਹਨਾਂ ਪੇਸ਼ਾ ਧਾਰਕਾਂ ਦੀ ਤਾਰੀਫ ਕਰ ਰਹੇ ਨੇ, ਉੱਥੇ ਹੀ ਹੁਣ ਇੱਕ ਅਜਿਹੀ ਵੀਡੀਓ ਸਾਹਮਣੇ ਆਈ ਹੈ ਜਿਸ ਨੂੰ ਸ਼ੇਅਰ ਕਰਨ ਤੋਂ ਖੁਦ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੀ ਨਾ ਰਹਿ ਸਕੇ। ਨਾਭਾ ਤੋਂ ਆਈ ਇਹ ਵੀਡੀਓ ਸਫਾਈ ਸੇਵਕਾਂ ਨਾਲ ਜੁੜੀ ਹੋਈ ਹੈ, ਜਿੱਥੇ ਲੋਕਾਂ ਵੱਲੋਂ ਸਫਾਈ ਮੁਲਾਜ਼ਮਾਂ ਦਾ ਫੁੱਲਾਂ ਅਤੇ ਪੈਸਿਆਂ ਦੇ ਹਾਰ ਪਾ ਕੇ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਸੱਚਮੁੱਚ ਹੀ ਇਹ ਸਫਾਈ ਕਰਮਚਾਰੀ ਮਾਣ ਸਨਮਾਨ ਦੇ ਹੱਕਦਾਰ ਨੇ, ਕਿਉਂਕਿ ਜਿਹੜੀ ਗੰਦਗੀ ਨੂੰ ਅਸੀਂ ਦੇਖਣਾ ਵੀ ਨਹੀਂ ਚਾਹੁੰਦੇ ਉਸ ਨੂੰ ਇਹ ਆਪਣੇ ਹੱਥਾਂ ਨਾਲ ਚੁੱਕਦੇ ਨੇ ਅਤੇ ਸਾਡੇ ਘਰਾਂ, ਗਲੀ ਮੁਹੱਲਿਆਂ ਨੂੰ ਸਾਫ਼ ਬਣਾਉਂਦੇ ਨੇ। ਇਹਨਾਂ ਦਾ ਇਹ ਸਨਮਾਨ ਸ਼ਾਇਦ ਬਿਨਾਂ ਕੋਰੋਨਾ ਅਤੇ ਕਰਫਿਊ ਤੋਂ ਵੀ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਇਹ ਮੁਲਾਜ਼ਮ ਖੁਦ ਨੂੰ ਗੰਦਾ ਕਰਕੇ ਸਮਾਜ ਨੂੰ ਸਾਫ਼ ਕਰਦੇ ਨੇ। ਅਜਿਹੇ ਵਿੱਚ ਜੇਕਰ ਇਹਨਾਂ ਦਾ ਕਿਸੇ ਵੱਲੋਂ ਸਨਮਾਨ ਕੀਤਾ ਗਿਆ ਤਾਂ ਸਨਮਾਨ ਕਰਨ ਵਾਲਾ ਵੀ ਸਨਮਾਨ ਦਾ ਹੱਕਦਾਰ ਹੈ। ਪੰਜਾਬੀ ਲੋਕ ਚੈਨਲ ਇਹਨਾਂ ਸਫਾਈ ਮੁਲਾਜ਼ਮਾਂ ਨੂੰ ਦਿਲੋਂ ਧੰਨਵਾਦ ਅਤੇ ਸੈਲਿਊਟ ਕਰਦਾ ਹੈ। ਬਿਊਰੋ ਰਿਪੋਰਟ, ਪੰਜਾਬੀ ਲੋਕ ਚੈਨਲ।